ਤੇ ਹੁਣ ਜਨਾਬ ਸਨ ਚੱਕ ਮਲੂਕ ਗਰਾਂ ਵਿਕਸਾਂ ਇਥੋਂ ਦੇ ਗਰਾਉਂਡ ਵਿਕਸਾਂ ਇਥੋਂ ਦਾ ਡੈਮ ਵਿਕਸਾਂ ਇਥੋਂ ਦੀਆਂ ਗਲੀਆਂ ਵਿਕਸਾਂ ਇਥੋਂ ਦਾ ਮਾਲ ਵਿਕਸਾਂ ਚੱਕ ਮਲੂਕ ਜਿਹੜਾ ਗਰਾਂ ਹੈ ਨਾ ਜੀ ਜੀ ਉਹ ਚਕਵਾਲ ਲੈਵਲ ਦਾ ਨਹੀਂ ਹੈ ਮਾਸ਼ਾਅੱਲਾ ਪੰਜਾਬ ਲੈਵਲ ਦਾ ਨਹੀਂ ਹੈ ਜੀ ਜੀ ਪਾਕਿਸਤਾਨ ਲੈਵਲ ਦਾ ਮਸ਼ਹੂਰ ਚੱਕ ਮਲੂਕ ਮਾਸ਼ਾਅੱਲਾ ਮਾਸ਼ਾਅੱਲਾ ਚੱਕ ਮਲੂਕ ਬੇਸਿਕਲ ਬਹੁਤ ਪੁਰਾਣੀ ਆਬਾਦੀ ਹੈ ਸਾਡੇ ਅਬਾ ਅਜਦਾਦ ਬਹੁਤ ਪੁਰਾਣੇ ਮਤਲਬ ਹੈ ਸਾਡੇ ਅੰਗਰੇਜ਼ ਦੌਰ ਦੇ ठीक भी करें दे ਚੱਕ ਮਲੂਕ ਡੈਮ ਤੇ ਪਹੁੰਚ ਗਿਆ ਤੇ ਛੋਟਾ ਪੈਰਾ ਵੀ ਤੱਕਿਆ ਪਾਣੀ ਚ ਕਹਿੰਦਾ ਨੇ ਬਣੇ ਗੁਲਾਬ ਵੇਖਦੇ ਹੋ ਕੋਨੇ ਕੱਲ ਜਨਾ ਮੈਂ ਨਾ ਨਿਗਰਾਂ ਗਏ ਵਾਸਤੇ ਅੱਜ ਹੀ ਬਣੇ ਗਰਾਂ ਮੈਂ ਅਸਲਾਮ ਅਲੈਕਮ ਮਿੱਠੋ ਕੀ ਹਾਲ ਚਾਲ ਨੇ ਕੈਸੀਆਂ ਛੇ ਤਰਬੀ ਤਾਂ ਵੱਲੋ ਖੈਰ ਖਰੀਅਤ ਤੇ ਠੀਕ ਠਾਕ ਹੋ ਬਾਦਸ਼ਾਹ ਅੱਜ ਮੈਂ ਸੁਣਸਾਂ ਕਿ ਅੱਜ ਜਨਾਬ ਉਹ ਮੈਂ ਬੁਕਿੰਗ ਹੈ ਚੱਕ ਮਲੂਕ ਦੀ ਚੱਕ ਮਲੂਕ ਚਕਵਾਲ ਦੇ ਗਰਾਂ ਹੈ ਤੇ ਇਨਸ਼ਾਅੱਲਾ ਜੋ ਤਾਂ ਜਾ ਰਹੇ ਆ ਤੇ ਅੱਜ ਜਨਾਬ ਚੱਕ ਮਲੂਕ ਦੀ ਸੈਰ ਕਰਾਈ ਵੈਸੀ ਇਨਸ਼ਾਅੱਲਾ ਬਾਦਸ਼ਾਹ ਹੁਸਨ ਦਸਾਂ ਵੀ ਕੱਲ੍ਹ ਸ਼ਾਮੀ ਮੁਰਦਾਸ ਪਿਆ ਅਤੇ ਮੋਟਰਸਾਈਕਲ ਮੇਰਾ ਸਲਿਪ ਹੋਇਆ ਅੱਗੋਂ ਗੱਡੀ ਪਈ ਹੈ ਮੋਟਰਸਾਈਕਲ ਸਲਿਪ ਹੋਇਆ ਮੈਂ ਬੜਾ ਦਾੜਾ ਡਿੱਠਾ ਅਤੇ ਗਿੱਟੇ ਗੋਡੇ ਛਿਲਾ ਬੈਠਾ ਅਤੇ ਕੀ ਕਰਾਂ ਮਜਬੂਰੀ ਹੈ ਕੰਮ ਸ਼ਾਮ ਨਹੀਂ ਛੋੜਨ ਹੁੰਦਾ ਅਤੇ ਬਾਹਰ ਹੁਣ ਜੁਲੇ ਹਾਂ ਦੁਆ ਕਰੇ ਅੱਲਾ ਹੈ ਖਾਣਾ ਖਾਦਾ ਚੱਕ ਮਲੂਕ ਤੋਂ ਤੇ ਹੁਣ ਜਨਾਬ ਸਨ ਚੱਕ ਮਲੂਕ ਗਰਾਂ ਵਿਕਸਾਂ ਇੱਥੋਂ ਦੇ ਗਰਾਉਂਡ ਵਿਕਸਾਂ ਇੱਥੋਂ ਦਾ ਡੈਮ ਵਿਕਸਾਂ ਇੱਥੋਂ ਦੀਆਂ ਗਲੀਆਂ ਵਿਕਸਾਂ ਇੱਥੋਂ ਦਾ ਮਾਲ ਵਿਕਸਾਂ ਤੇ ਇਹ ਦੋ ਜਣੇ ਬਾਦਸ਼ਾਹ ਸਾਡੇ ਹਮ ਸਫਰ ਬਣੇ ਨੇ ਚੱਕ ਮਲੂਕ ਦੇ ਹੀ ਹਨ ਕੇ ਨਾ ਹੀ ਨਾ ਦੱਸ ਜਣੇ ਆਪਣਾ ਲਾਲ ਹੁਸੈਨ ਕੇ ਲਾਲ ਹੁਸੈਨ ਲਾਲ ਹੁਸੈਨ ਤੇ ਨਾਲ ਹਮਜ਼ਾ ਅਮੀਰ ਹਮਜ਼ਾ ਅਮੀਰ ਹਮਜ਼ਾ ਤੇ ਇਨਸ਼ਾਅੱਲਾ ਹੁਣ ਜਨਾਬ ਅਸੀਂ ਸਵਾਨ ਰਲ ਮਿਲ ਕੇ ਗਰਾਂ ਵਿਖਾ ਰਹੇ ਹਾਂ ਮੈਨੂੰ ਇਸ ਗਰਾਂ ਨੇ ਕੋ ਨਹੀਂ ਪਤਾ ਇਹ ਜਨਾਬ ਮੈਂ ਹਮ ਸਫਰ ਬਣ ਗਿਆ ਤੇ ਹੌਲੀ ਹੌਲੀ ਹੁਣ ਸਾਨੂੰ ਚੱਕ ਮਲੂਕ ਵੀ ਕਹਿੰਦੇ ਆ ਇੰਨੇ ਗੱਲ ਨਹੀਂ ਜੀ ਗੱਲ ਹੈ ਆਇਆ ਜਾਣਿਆ ਖੈਰ ਵੀ ਨਸਲ ਕਿਹੜੀ ਹੈ ਕਾਟਾ ਲੜੀ ਨਹੀਂ ਮੈਨੂੰ ਬਚਾਈ ਆਇਆ ਜਾਣਿਆ ਭਾਈ ਸੁਣਾਓ ਚੱਕ ਮਲੂਕ ਕਹਦੇ ਹੋ ਨਹੀਂ ਨਹੀਂ ਹਾਂ ਅਸੀਂ ਗੁਗਲੇ ਦੇ ਹੋ ਤੇ ਲੜਾਂ ਤੇ ਜਾ ਰਹੇ ਹਾਂ ਪੱਕੀ ਗੱਲ ਹੈ ਅੱਛਾ ਜਨਾਬ ਅਸੀਂ ਪਹਿਲਾ ਡੈਮ ਤੇ ਜਾ ਰਹੇ ਹਾਂ ਜੀ ਹੋਲੇ ਇੱਥੇ ਗੈਸ ਕੋ ਨਹੀਂ ਲੱਗੀ ਵੀ ਹੈ ਤੇ ਬਾਲਣ ਕੀ ਕੋਣ ਹੈ ਕਿ ਮਣ ਕੀ ਕੋਣ ਹੈ ਕੀ ਕੀ ਕੋਣ ਮਾਣ ਹੈ ਦੱਸੋ ਨਾ ਯਾਰ 600 ਰੁਪਏ ਮਾਣ ਹੈ ਅੱਛਾ ਇਹ ਸਰਵਿਸ ਸਟੇਸ਼ਨ ਵੀ ਹੈ ਸਾਡੇ ਕੋਲ ਵਾਹ ਜੀ ਵਾਹ ਵਾਹ ਜੀ ਵਾਹ ਕਹਿ ਰੋਨੇ ਐ ਜਨਾਬ ਉੱਥੇ ਕੀ ਕ੍ਰੈਸ਼ ਰੈਸ਼ ਹੈ ਨਾਲ ਰਿਫਰੈਸ਼ਮੈਂਟ ਸੈਂਟਰ ਇੱਥੇ ਕੀ ਕੀ ਬਣਦਾ ਰਿਫਰੈਸ਼ਮੈਂਟ ਸੈਂਟਰ ਦਾ ਉੱਥੇ ਰੋਲਸ਼ੀਆਂ ਹੈ ਕੁਲਫੀਆਂ ਕੁਲਫੀਆਂ ਹੋਰ ਰੋਲਸ਼ੋਲ ਰੋਲਸ਼ੋਲ ਤੇ ਐ ਹੀ ਮਾਰਕੀਟ ਕਾਈ ਦੀ ਹੈ ਇਹ ਮਾਰਕੀਟ ਹੈ ਕਿ ਵਾਲ ਕਟਾਣੇ ਹਾਂ ਮੈਨੂੰ ਦਰਦੀ ਹੈ ਹਲਾ ਗੁੱਡ ਪੰਚਰ ਵਤਾਮੀ ਵਾਹ ਜੀ ਵਾਹ ਆਹ ਅੱਗੋਂ ਸਾਰੇ ਨਹੀਂ ਬੈਠੇ ਨੇ ਕਿਹੜਾ ਦਵਾਰ ਕੀ ਬੈਠੇ ਨੇ ਦਵਾਰ ਬੈਠੇ ਨੇ ਕੀ ਕੀ ਬਣਦਾ ਇੱਥੇ ਸਾਰ ਕੋਈ ਬਣਦਾ ਦਾਤਰੀਆਂ ਬਣਦੀਆਂ
माशाल्लाह माशाल्लाह फ्रॉम हार्ट के चक मलूक चाची क्या हाल है खरीयत है के करना काम ही करना के बनांदे हो लाला दादियां टोके जे कुछ आछू बना दे कुछ आखो माशाल्लाह माशाल्लाह क्या बोतल कराई जजाकल्ला खुश रहो मेहरबानी। अच्छा जनाब चक मलूक के हार्डवेयर स्टोर उत नंबर भी लिखे हुआ हर किस्म की चीज बाद हम बना लेना। अच्छा जनाब अच्छा आटा मशीन है उस तो बाद की है अच्छा भी दुकान शुकाना करियाने नहीं भी हैं घड़े छड़े भी हैं। अच्छा अच्छा क्या हाल ने अल्हम्दुलिल्लाह। अच्छा जी सर्विस मुजीबा कितनी अच्छा जनाब स्पेयर पार्ट हो उस तो बाद टेलरिंग सेंटर लुकमान वाइटिंग शॉप हो। अस्सलाम वालेकुम भाई जान छोड़ो के हाल ने की बनाने हो रोल पकौड़े चिप्स बर्गर। अच्छा रोल पकौड़े चिप्स बर्गर लुकमान वाइटिंग शॉप ते उस तो बाद दो टेलरिंग दर्जियां की दुकान भी हैं ते नाल स्पेयर पार्ट की दुकान भी हैं। हाल चाल ने सेहत नबी ता ठीक हो लगे पियो भाई सुनाओ कहीं की शॉप है कहीं की दुकान है मोटर वाइडिंग वाली। अच्छा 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 ठीक भी करें दियो माशाल्लाह माशाल्लाह। सबर करो कहीं तकवा लानी गड़ियां कितने लानी बादशाह चक मलूक अड्डे के बिल्कुल नाल दरबार है इसकी दरबार की ज़ियारत करने सलाम करने सुन बखने जनाब बाबा सैयद शेर शाह जितने पिछले लसा अड्डे दे बिल्कुल सेट वड्डा जनरल स्टोर है नाल जनाब बर्गर लठिया दरबार भी खाया है वेख चक मलूक अड्डा ते ए जनाब पीछे एक होटल बने वा नाल ही किराने स्टोर भी है ते दोस्त भी आवे कोई बैठे साडे। अस्सलाम वालेकुम भाई जान सुनाओ वालेकुम सलाम एथो दियो बिस्मिल्लाह चक मलूक दे खैर पे होने बादशाह ते हुन जनाब तुसी दसो भी चक मलूक विच कोई खास कोई इसके बारे कोई जिक्र असकार चकवाल दे विच ते चक मलूक बहुत वड्डा ग्राम है इसी ते कोई शक नहीं इस तो हट के जनाब इतो ते लोग की पसंद करते हैं दाना ने शौक रखते हैं घोड़ा ने शौक रखते हैं कोई इस बारे दाना दा शौक है दाना ना पूछ कोई डैम शम भी है कोई फिर डैम चार पांच इत है चक मलूक के या वो मुख्तलिफ औरंग ग्राम नहीं चक मलूक के दिन चक मलूक चार पांच डैम पर जनाब एक दरबार एक ही है दरबार भी अटदा नो जी हां। अच्छा चीज तो हट के और केड़ा दरबार के साइड से ए पार हूं। अच्छा अच्छा कसद पारे वाला वो भी चक मलूक जी आंदे जी हां बाद छोए ना वीरा बिरावा चाह पियाई है सही कड़ा केदार ए सामने जो होटल जड़ा सन भी खाया इस होटल दी इस डाले दे की ना जड़ा चाह बना लो अली नास मेरा सरनामी है चाह बड़ी बेहतरीन प्राइस बाद छो बिल्कुल एडी के सामने एरक्शन लड्डा बिल्कुल इस नाल ही होटल है चक मलूक की सौगात है चाह बिल्कुल क्या बात है जी क्या बात है चक मलूक वेख रहे चक मलूक दे बारे जानना चाहते ना मैं जानना ते इस पिछु काफी लोग जड़े व्यूवर हैं वेखने वाले वो भी काफी लोग जड़े नहीं जानते होने। बिस्मिल्लाह रहमान रहीम भाई जान बड़ी खुशी हुई है सवाल मिल के चक मलूक जड़ा ग्राम है ना जी जी वो चकवाल लेवल दा नहीं है माशाल्लाह पंजाब लेवल दा नहीं है जी जी पाकिस्तान लेवल दा मशहूर चक मलूक माशाल्लाह चक मलूक बेसिकल बहुत पुरानी आबादी है साढ़े अबाउ अजदाद
ਬਹੁਤ ਪੁਰਾਣੇ ਮਤਲਬ ਹੈ ਸਾਡੇ ਅੰਗਰੇਜ਼ ਦੌਰ ਦੇ ਠੀਕ ਹੈ ਬੇਸਿਕਲ ਸਾਡੇ ਗ੍ਰਾਂ ਦੇ ਜਿਹੜੇ ਲੋਕ ਹਨ ਬਹੁਤ ਹੀ ਅੱਛੇ ਨੇ ਔਰ ਇੱਕ ਖੁਸ਼ਕਿਸਮਤੀ ਸਾਡੀ ਹੈ ਕਿ ਇਹ ਧਰਤੀ ਜਿਹੜੀ ਹੈ ਇਸ ਬੜੇ ਬੜੇ ਅੱਛੇ ਨੌਜਵਾਨਾਂ ਨੇ ਜਨਮ ਦਿੱਤਾ ਮਾਸ਼ਾਅੱਲਾ ਮਾਸ਼ਾਅੱਲਾ ਇਸ ਪਾਕਿਸਤਾਨ ਆਰਮੀ ਚ ਰਹੇ ਨੌਜਵਾਨ ਮਾਸ਼ਾਅੱਲਾ ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਹੈ ਆਬਾਦੀ ਦੇ ਨੌਜਵਾਨ ਹੁਣ ਖੇਲ ਨਾ ਦੇ ਮੈਦਾਨ ਚ ਮਾਸ਼ਾਅੱਲਾ ਸਾਡੇ ਤਕਰੀਬਨ ਅੱਜ ਤੋਂ 30-40 ਸਾਲ ਪਹਿਲੇ ਬਜ਼ੁਰਗ ਦੁਨੀਆ ਤੋਂ ਚਲੇ ਗਏ ਸੇਠ ਮੁਹੰਮਦ ਯਾਰ ਸਾਹਿਬ ਮਾਸ਼ਾਅੱਲਾ ਬਾਬਾ ਸੇਠ ਮੁਹੰਮਦ ਯਾਰ ਅੱਲਾਹ ਪਾਕ ਜਹਾਨ ਉਹ ਵਜ਼ਨ ਚਾਹੁੰਦੇ ਜਿਸ ਨੂੰ ਆਂਦੇ ਨੇ ਛੱਟ ਚਾਹੁੰਦੇ ਆ ਉਹ ਛੱਟ ਚਾਹੁੰਦੇ ਜੀ ਤੇ ਮਤਲਬ ਹੈ ਉਹ ਪਾਕਿਸਤਾਨ ਲੈਵਲ ਦੀ ਛੱਟ ਚਾਹੁੰਦੇ ਕੋਈ ਤਾਂ ਦੇ ਮੁਕਾਬਲੇ ਬੰਦਾ ਨਹੀਂ ਪੈਦਾ ਹੋਇਆ ਉਸ ਤੋਂ ਇਲਾਵਾ ਆਲਮੀ ਚੈਂਪੀਅਨ ਫਖਰ ਏਸ਼ੀਆ ਫਖਰ ਦੁਨੀਆ ਫਖਰ ਪਾਕਿਸਤਾਨ ਬਾਬਾ ਅਬਦੁੱਲਾ ਬੋਟਾ ਚੱਕ ਮਲੂਕ ਉਹਨਾਂ ਦੇ ਨਾਂ ਤੇ ਮਸ਼ਹੂਰ ਹੈ ਜੀ ਗ੍ਰਾਮ ਬਾਬਾ ਉਠ ਤੋਂ ਛਾਲ ਵੀ ਮਾਰਦਾ ਹੈ ਜੋੜੇ ਵਾਲੀ ਕੌਡੀ ਵੀ ਖੇਡਦਾ ਹੈ ਬਾਬਾ ਕੀ ਬਾਤ ਹੈ ਬਾਬਾ ਪੂਰੀ ਦੁਨੀਆ 'ਚ ਮਸ਼ਹੂਰ ਹੋਇਆ ਜੀ ਕੀ ਬਾਤ ਉਹਨਾਂ ਦੇ ਨਾਲ ਨਾਲ ਬਾਬੇ ਦੇ ਬੇਟੇ ਦੋ ਜੀ ਜੀ ਤੇ ਇੱਕ ਬਾਬੇ ਦਾ ਜਿਹੜਾ ਬੇਟਾ ਆ ਉਹ ਪਾਕਿਸਤਾਨ ਹਾਕੀ ਦਾ ਪਲੇਅਰ ਆ ਮਾਸ਼ਾਅੱਲਾ ਇਤਨੀ ਕੁ ਸੀ ਐਥਲੈਟਿਕ ਦੌੜ ਆਈ ਕਿ ਉਹ ਦੁਨੀਆ ਤੇ ਮਸ਼ਹੂਰ ਹੋਇਆ ਜੀ ਮਾਸ਼ਾਅੱਲਾ ਮੁਹੰਮਦ ਇਕਬਾਲ ਉਸ ਦਾ ਨਾਂ ਆ ਕੀ ਬਾਤ ਉਹ ਵੀ ਬਾਬੇ ਦੇ ਨਕਸ਼ੇ ਕਦਮ ਤੇ ਚੱਲਿਆ ਆਲਮੀ ਚੈਂਪੀਅਨ ਸਜ਼ਾਇਆ ਉਸ ਵੀ ਮਾਸ਼ਾਅੱਲਾ ਔਰ ਉਸ ਤੋਂ ਇਲਾਵਾ ਸਾਡੀ ਜਿਹੜੀ ਸਰਜ਼ਮੀਨ ਹੈ ਇਸ ਬੜੇ ਬੜੇ ਨੌਜਵਾਨਾਂ ਨੇ ਜਨਮ ਦਿੱਤਾ ਖਾਸ ਕਰਕੇ ਕਬੱਡੀ ਦੇ ਮੈਦਾਨ ਵਿੱਚ ਮਾਸ਼ਾਅੱਲਾ ਕਬੱਡੀ ਦੇ ਮੈਦਾਨ ਵਿੱਚ ਹਵਾਲਦਾਰ ਮੁਹੰਮਦ ਅਸ਼ਰਫ ਉਰਫ ਸਰਜਟ ਉਰਫ ਸਰਜਟ ਸਰਜਟ ਬਹੁਤ ਅੱਛਾ ਪਲੇਅਰ ਗੁਜ਼ਰਿਆ ਮਾਸ਼ਾਅੱਲਾ ਅਸ਼ਰਫ ਕੱਕਾ ਅਸ਼ਰਫ ਕੱਕਾ ਕੱਕਾ ਬਹੁਤ ਅੱਛਾ ਪਲੇਅਰ ਗੁਜ਼ਰਿਆ ਜੀ ਕਬੱਡੀ ਦਾ ਮਾਸ਼ਾਅੱਲਾ ਉਸ ਤੋਂ ਬਾਅਦ ਬਾਬਾ ਮਾਨੂ ਤਿੱਤਰੀ ਬਾਬਾ ਮਾਨੂ ਤਿੱਤਰੀ ਮੀਰ ਜ਼ਮਾਨ ਉਸ ਦਾ ਨਾਂ ਆ ਜੀ ਤੇ ਉਹਨੂੰ ਪਿਆਰ ਨਾਲ ਲੋਕ ਆਂਦੇ ਆ ਬਾਬਾ ਮਾਨੂ ਤਿੱਤਰੀ ਮਾਸ਼ਾਅੱਲਾ ਤਿੱਤਰੀ ਉੜਦੀ ਹੈ ਤੇ ਕਿਸੇ ਕੋਲ ਨਾ ਪੈਂਦੀ ਨਹੀਂ ਬਾਬਾ ਜਿਹੜਾ ਕੌਡੀ ਖੇਡਦਾ ਹੈ ਹੱਥ ਲਾ ਕੇ ਪਿੱਛ ਹਟਦਾ ਹੈ ਨਾ ਉਸ ਨੂੰ ਆਂਦੇ ਆ ਬਾਬਾ ਮਾਨੂ ਤਿੱਤਰੀ ਨਸ ਵੈਂਦੇ ਆ ਕਿਸੇ ਕੋਲ ਨਾ ਪੈਂਦਾ ਨਾ ਸੁਬਦਾਰ ਅਬਦੁਲ ਅਜ਼ੀਜ਼ ਮਾਸ਼ਾਅੱਲਾ ਪਰਿੰਦਾ ਪਾਕਿਸਤਾਨ ਗੁਜ਼ਰਿਆ ਸਾਡੇ ਗ੍ਰਾਂ ਤੋਂ ਮਾਸ਼ਾਅੱਲਾ ਔਰ ਉਸ ਤੋਂ ਇਲਾਵਾ ਸਾਡੇ ਸੁਬਦਾਰ ਮੀਰ ਜ਼ਮਾਨ ਸਾਹਿਬ ਮਾਸ਼ਾਅੱਲਾ ਬਹੁਤ ਹੀ ਅੱਛੇ ਪਲੇਅਰ ਹਨ ਠੀਕ ਹੈ ਔਰ ਸਾਡੇ ਆਰਮੀ ਜਿਹੜੀ ਕੁਰਬਾਨੀ ਦਿੱਤੀ ਹੈ ਨੌਜਵਾਨ ਹੱਕ ਨਿਵਾਸ ਕੈਪਟਨ ਹੱਕ ਨਿਵਾਸ ਮਾਸ਼ਾਅੱਲਾ ਬਹੁਤ ਅੱਛੀ ਉਸ ਕੁਰਬਾਨੀ ਦਿੱਤੀ ਹੈ ਜੀ ਜਾਮੇ ਸ਼ਹਾਦਤ ਨੋਸ਼ ਕੀਤੀ ਸਾਡੇ ਉਸਤਾਦ ਹੈ ਜੀ ਉਸਤਾਦ ਇਫਤਖਾਰ ਢਾਬਰ ਖਾਰੂ ਢਾਬਾਲਾ ਪਰਿੰਦਾ ਪਾਕਿਸਤਾਨ ਉਸਤਾਦ ਮੁਹੰਮਦ ਖਾਨ ਮੋੜਾ ਕੋਰ ਚਸ਼ਮ ਮਾਸ਼ਾਅੱਲਾ ਔਰ ਸੂਫੀ ਮਜ਼ਰ ਸਾਹਿਬ ਉਸਤਾਦ ਇਫਤਖਾਰ ਢਾਬ ਸਾਹਿਬ ਮਾਸ਼ਾਅੱਲਾ ਇਹ ਬੜੇ ਅੱਛੇ ਪਲੇਅਰ ਗੁਜ਼ਰੇ ਨੇ ਸਾਡੇ ਇਲਾਕੇ 'ਚ ਮਾਸ਼ਾਅੱਲਾ ਸਾਡੇ ਇਸ ਇਲਾਕੇ ਦੇ ਨਾਲ ਜੰਦ ਗਿਨਾਮ ਹੈ ਸਾਡਾ ਇਸ ਵਿੱਚ ਗੁਜ਼ਰੇ ਅਬਦੁਲ ਖਾਲਿਕ ਮਰੂਮ ਸਾਹਿਬ ਪਰਿੰਦੇ ਪਾਕਿਸਤਾਨ ਹਨ ਉਹ ਵੀ ਏਸ਼ੀਆ ਜਾ ਕੇ ਦੌੜੇ ਨੇ ਉਹਨਾਂ ਬੜਾ ਨਾਂ ਕਮਾਇਆ ਮਾਸ਼ਾਅੱਲਾ ਮਾਸ਼ਾਅੱਲਾ ਅਜ਼ੀਜ਼ ਸਦਿਆਲੀ ਬੜਾ ਨਾਂ ਗੁਜ਼ਰੇ ਅਜੀ ਅਜ਼ੀਜ਼ ਸਦਿਆਲੀ ਉਹ ਵੀ ਪਰਿੰਦੇ ਪਾਕਿਸਤਾਨ ਕੀ ਬਾਤ ਹੈ ਕੀ ਬਾਤ ਹੈ ਬਾਕੀ ਉਸ ਤੋਂ ਇਲਾਵਾ ਖੁਸ਼ਕਿਸਮਤੀ ਹੈ ਸਾਡੇ ਗ੍ਰਾਂ ਦੀ ਕਿ ਪਾਕਿਸਤਾਨ ਨੇ ਦੁਨੀਆ ਦੇ ਤੁਸੀਂ ਜਾ ਕੇ ਕਿਸੇ ਬੰਦੇ ਕੋਲ ਪੁੱਛੋ ਨਾ ਕਿ ਯਾਰ ਅਸੀਂ ਉਹ ਚੱਕ ਮਲੂਕ ਲੋਕ ਸੁਣਾ ਕੇ ਸੁਣਾ ਅੱਛਾ ਅੱਛਾ ਦੁੱਲੇ ਚੱਕ ਮਲੂਕੇ ਦੇ ਗ੍ਰਾਂ ਦੇ ਲੈਣਾ ਤੁਸੀਂ ਠੀਕ ਹੈ ਇਸ ਤਰ੍ਹਾਂ ਦੇ ਲੇਕਿਨ ਬਦਕਿਸਮਤੀ ਨਾਲ ਜਿਹੜੇ ਆ ਹੁਕਮਰਾਨ ਮਿਲੇ ਨਾ ਸਨ ਅੱਛਾ ਅੱਛਾ ਇਹਨਾਂ ਸਾਡੇ ਨਾਲ ਬੜੀਆਂ ਜ਼ਿਆਦਤੀਆਂ ਕੀਤੀਆਂ ਠੀਕ ਹੈ ਔਰ ਇਹ ਵੇਖ ਲਓ ਸਾਡੇ ਕੋਲ ਇਫਤਤਾਹ ਕਰਕੇ ਗਏ ਰੋਡ ਦਾ ਠੀਕ ਹੈ ਸਰਦਾਰ ਜ਼ੁਲਫਕਾਰ ਅਬਦੁੱਲਾ ਸਾਡਾ ਐਮ ਐਨ ਏ ਰਿਹਾ ਔਰ ਖਾਸ ਕਰਕੇ ਉਹ ਐਮ ਪੀ ਏ ਸਾਡੇ ਜਿਹਨਾਂ ਚਾਰ ਚਾਰ ਸਾਲ ਸਾਨੂੰ ਮੂੰਹ ਨਹੀਂ ਵਿਖਾਇਆ ਸਾਨੂੰ ਬੜੀ ਸ਼ਰਮਗਦੀ ਆਉਂਦੀ ਹੈ ਇਤਨਾ ਬੜਾ ਇਲਾਕਾ ਔਰ ਇਤਨੀ ਬੜੀ ਕੁਰਬਾਨੀ ਔਰ ਸਾਡੀ ਰੋਡ ਦੀ ਹਾਲਤ ਤੱਕ ਉਹ ਇਫਤਤਾਹ ਕਰਕੇ ਗਏ ਉਲਟਾ ਰੋਡ ਸਾਡਾ ਉਖਾੜ ਗਿਆ ਠੀਕ ਹੈ ਅਸੀਂ ਬਿਲਖਸੂਸ ਮੈਂ ਡੀ ਸੀ ਚਕਵਾਲ ਅੱਗੇ ਰਿਕੁਐਸਟ ਕਰਦਾ ਅਸੀਂ ਉਹਨਾਂ ਅੱਗੇ ਪੇਸ਼ ਵੀ ਹੋ ਚੁੱਕੇ ਹਾਂ ਅਗਰ ਤੁਹਾਡੀ ਵੀ ਇਹ ਆਵਾਜ਼ ਤੁਸੀਂ ਸਾਡੀ ਉਹਨਾਂ ਤੱਕ ਪਹੁੰਚਾਉਣਾ ਚਾਹੋ ਤਾਂ ਤੁਹਾਡੀ ਸ਼ੁਕਰੀਆ ਮਿਹਰਬਾਨੀ ਕਿ ਸਾਡੇ ਇਸ ਰੋਡ ਦਾ ਇਫਤਤਾਹ ਹੋਇਆ ਔਰ ਤਕਰੀਬਨ 3 ਕਰੋੜ ਦਾ ਇੱਥੇ ਮਟੀਰੀਅਲ ਉਹਨਾਂ ਪਹੁੰਚਾਇਆ ਔਰ ਜਿੱਥੇ ਉੱਥੇ ਪੇਵਾ ਕਦੀ ਉਹਨੇ ਤੁਸੀਂ ਆਵਾਜ਼ ਉਹਨਾਂ ਸਾਡੀ ਉਹਨਾਂ ਤੱਕ ਪਹੁੰਚਾਓ ਇਨਸ਼ਾਅੱਲਾ ਜਲਦ ਅਰ ਜਲਦੀ ਸਾਡਾ ਕੰਮ ਮੁਕੰਮਲ ਹੋਵੇ ਇਨਸ਼ਾਅੱਲਾ ਇਨਸ਼ਾਅੱਲਾ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ ਜਜ਼ਾਕਲ ਜੀ ਮਿਹਰਬਾਨੀ ਸ਼ੁਕਰੀਆ ਸ਼ੁਕਰੀਆ ਜਜ਼ਾਕਲ ਭਾਈ ਜਾਨ ਜਜ਼ਾਕਲ ਕੱਲ ਪੈਵਾਂ ਕੱਲ ਆਏ ਕੱਲ ਪੈਵਾਂ ਮਰਨ ਜੋਗਾ ਹੈ ਮੈਂ ਤਾਂ ਨਹੀਂ ਹੈ ਇਹ ਮਕਬਰ ਅਜ਼ੂ ਕੱਲ ਪੈਵਾਂ ਹੈਲੋ ਨਾ ਅਸੀਂ ਉਹ ਟੈਂਪਲ ਸ਼ਰਟ ਤੇ ਬਹਿਨੇ ਆ ਤੇ ਰਾਤ ਚੁਕਾ ਨਾ ਸੰਤ ਜਾਨੇ ਆ ਜੀ ਬਿਸਮਿਲਲਾ ਖੈਰ ਪਈ ਉਹਨੇ ਬਸ ਦੇ ਰੋ ਇੱਕ ਆਈਆਂ ਦੁਕਾਨਾਂ ਨੂੰ ਮੋਬਾਈਲਾਂ ਦੀਆਂ ਤੇ ਮੈਡੀਕਲ ਸਟੋਰ ਹੈ ਤੇ ਇਹ ਉੱਤੇ ਵੀ ਕੀ ਹੈ ਜਿੱਤਨ ਦੁਕਾਨ ਹੈ ਇਹ ਸਾਈਡ ਤੇ ਵੀ ਕਰਿਆਣਾ ਤੇ ਸਾਈਡ ਤੇ ਵੀ ਮੋਬਾਈਲ ਦੁਕਾਨ ਹੈ ਮਾਸ਼ਾਅੱਲਾ ਹੁਸੈਨ ਮੋਬਾਈਲ ਇਹ ਚੌਕ ਬੜੀ ਨਹੀਂ ਯਾਰ ਸਾਡੇ ਕੋਲ ਦੁਕਾਨਾਂ ਤੇ ਬੜੀਆਂ ਹਨ ਮੁਕਦੀਆਂ ਹੀ ਨਹੀਂ ਸਾਡੇ ਕੋਲ ਦੁਕਾਨਾਂ ਬੜੀਆਂ ਹਨ ਤੂੰ ਸਾਡੇ ਕਿਹੜਾ ਗਿਰਾ ਹੈ ਮੈਂ ਤੇ ਲੋਕ ਜੇ ਗਿਰਾ ਗਵਰਨਮੈਂਟ ਹਾਈ ਸਕੂਲ ਕਿਤੇ ਹੀ ਅੱਧਾ ਕੀ ਹੈ ਸਾਈਡ ਤੇ ਕੀ ਹੈ ਉਹਦਾ ਕੀ ਹੈ ਖੁਦਰੀ ਅੱਛਾ ਅਸੀਂ ਆਜ ਬਹਿਣਾ
ਹਮਜ਼ਾ ਅਸੀਂ ਕਿਤੇ ਵਣਾ ਤੁਸੀਂ ਇਕੱਲੇ ਕਿ ਜਿਹੜਾ ਡੈਮ ਤੇ ਵਣਾ ਅਸੀਂ ਚਲੋ ਜੀ ਚਲੋ ਚਲ ਰਾਤ ਕਿ ਵੀ ਰਾਤ ਕਿ ਵੀ ਨਾ ਗੱਡੀ ਗੱਡੀ ਸ਼ਹਿਰ ਕਿਹੜੇ ਰਾਹ ਵਣਾ ਕਿਹੜੇ ਰਾਹ ਹੁਣ ਅਸੀਂ ਜਾ ਰਹੇ ਹਾਂ ਡੈਮ ਸੁਣ ਵੀ ਖੈਨੇ ਆ ਇਨਸ਼ਾਅੱਲਾ ਚੱਕ ਮਲੂਕ ਦਾ ਡੈਮ ਰਾਹ ਬੜਾ ਖਰਾਬ ਹੈ ਬਾ बड़ी खतरनाक जाव है खतरनाक पौड़ी पौड़ी ए जनाब थले पटक पैनी है मकसद कोई नहीं और कोई नहीं मसला गड्डी भी लग वैसे टाइम एक साड़ा जाया उसी ते टाइम तो दूजी गल है कि पैर भी मेरा खराब है ते हाँ जब मुंडा मुंडा होकर वैसा तो सोना अज भी खाने के भी खा रहे हैं जी डैम डैम तो कितों का केड़े ग्रां का चक मलूक का हल हल अच्छा बल्ला होने की डेरे तो लगी हाँ तो भाई और जनाब क्या है मोटरसाइकिल साड़ा लै वजो मोटरसाइकिल तो बसा डैम तक कुत्ते लड़ी नहीं बचाई डर भी लगता मैं चक मलूक डैम पहुंच गया छोटा पैरा भी तक पानी चकेंदा ने बने मोटरसाइकिल पिछे खलवाएसाइकिल पिछे खलवाए मेन डैम अगे वे हाया मैंने अल्लाह मेन डैम पे गए मेन डैम ओ तो की खास गल है खला तो खास है हर पल पानी जिस पल है हे डैम से ना तोड़ तो पानी सपड़ा अच्छा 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 ओ तो हर पल पानी है जी अच्छा अच्छा गए हर पल पानी में बाछो बिल्कुल हुन सी आ रहे मेन डैम पे कोल मैंने पीछे तो सी देख सकते हो बहुत ही खूबसूरत जे नजारा डैम बड़े मजे नाल पे दिखाने आस लेकिन हुन मैं पिछो काल आ गई है लिहाजा हुन जनाब मैं चटपट वैना पासी ते हर जली हुन पिछे जुला फिर बादशाह असी खलवा छोड़या ए कुत्ते कुत्ते होंदे पे पिछे हुन बादशाह असी वैना गड्डीदार गड्डी साडी ओ ओ खली आओ देखो हेलो आज बता दियो विलाग है आपका क्या नाम है
क्या करते हो, पढ़ते हो, कौन सी क्लास में? एबीसी। एबीसी सुनाओ फिर। ए ए बी बी सी सी डी डी ई एफ एफ जी। बस गुड गुड। आप कौन सी क्लास में पढ़ते हो? टू में पढ़ते हो। अच्छा, टू का पढ़ा सुनाओ। टू वन जा टू, टू टू जा फोर, टू थ्री जा सिक्स, टू फोर जा रहे, टू फाइव जा टेन। गुड गुड गुड। आप कौन सी क्लास में बच्चे? इंग्लिश में पढ़ती हो। तो आप कौन सी क्लास में हो? इंग्लिश। इंग्लिश। आपको ए बी सी आती है? वन टू थ्री आती है? वन टू थ्री फोर सुनाओ फिर आप। वन टू थ्री फोर फाइव सिक्स सेवन एट नाइन। गुड। अच्छे बच्चे, माशाल्लाह माशाल्लाह, सारे अच्छे बच्चे। एक तू ने अच्छा बच्चा। मैं सारा कुछ आता, मैं पंजा थोड़ी गिनती आती है। हाय, इन्हें पंजा थोड़ी गिनती आती है। सौ तो कोई नहीं आती, सिर्फ पंजा थोड़ी, सौ तक कोई नहीं आती। सही डा नहीं है सुना रही। ਹੁਣ ਸਵਾਰੀਆਂ ਲਾਈਆਂ ਤੇ ਗੱਡੀ ਬਾਹਰ ਖਲਵਾਈ ਹੈ ਨਾਨਕੇ ਗ੍ਰਾਂ ਹਜਾਲ ਤੇ ਸੰਗੀ ਮੈਂ ਬਣਿਆ ਨੇ ਜਨਾਬ ਗ੍ਰਾਂ ਦਾ ਲੰਬਰਦਾਰ ਉਸ ਅੱਜ ਬੁਲਾਇਆ ਹੋਇਆ ਦਿਹਾੜੀ ਮੈਂ ਵਿਹਲਾ ਕੋਈ ਨਾਸਤਾ ਮੈਂ ਨਾ ਪਹੁੰਚ ਸਕਿਆ ਹੁਣ ਉਸ ਗੁਲਾਦਰੀ ਲਵਾਉਣੇ ਆ ਉਹਨੂੰ ਮੁਬਾਰਕਬਾਦ ਦੇਣੇ ਆ ਤੇ ਮਿਠਾਈ ਖਾਣੇ ਆ ਲੰਬਰਦਾਰ ਜੀ ਕਿਤੇ ਗਏ ਹੋ ਮੈਂ ਤਾਂ ਬਚਪਨ ਤੋਂ ਲੰਬਰਦਾਰ ਆਦਾ ਨਹੀਂ ਲੰਬਰਦਾਰ ਠੀਕ ਹੈ ਇਹਨਾਂ ਨੇ ਛੋਟੇ ਬਿਰੂ ਦਾ ਨਾਂ ਫੇਮ ਲੰਬਰਦਾਰ ਉਹਨਾਂ ਨੇ ਮੇਰੇ ਨਾਲ ਬਹੁਤ ਸਾਰੇ ਵਿਲਾਗ ਵੀ ਹਨ ਤਹੀਂ ਹੁਣ ਕੇ ਪੱਕੇ ਲੰਬਰਦਾਰ ਬਣ ਗਏ ਹੁਣ ਇਹਨਾਂ ਕੋਲ ਮੋਹਰ ਸ਼ੋਰ ਹਰ ਚੀਜ਼ ਹੈ ਗਿਰਾਣੇ ਲੰਬਰਦਾਰ ਬਣ ਗਏ ਮੈਂ ਇਹਨਾਂ ਨਾਲ ਦਿਹਾੜੀ ਬੁਲਾਇਆ ਆ ਲੇਕਿਨ ਮੈਂ ਨਾ ਪਹੁੰਚ ਸਕਿਆ ਹੁਣ ਜਨਾਬ ਬੁਕਿੰਗ ਲਾ ਕੇ ਮੈਂ ਆਇਆ ਦੁਨੀਆ ਲੰਬਰਦਾਰ ਦੀ ਮੁਬਾਰਕਾਂ ਤੇ ਇਹ ਜਨਾਬ ਇਹਨਾਂ ਚਾਹ ਮਿਠਾਈ ਪੇਸ਼ ਕੀਤਾ ਮਾਸ਼ਾਅੱਲਾ ਓਹੋ ਹਟੋ ਹਟੋ ਇਹ ਜਨਾਬ ਚਾਹ ਮਿਠਾਈ ਕਸਾਂ ਪਿਸਾਂ ਤੇ ਹੁਣ ਇਹਦੇ ਨਾਲ ਮੈਂ ਗੱਪ ਸ਼ੱਪ ਮਾਰਾਂ ਕੱਲ੍ਹ ਜਨਾਬ ਮੈਂ ਇਹਨਾਂ ਦੇ ਗ੍ਰਾਂ ਗਏ ਵਾਸਤੇ ਅੱਜ ਹੀ ਭੈਣ ਗ੍ਰਾਂ ਆਇਆ ਮੈਂ ਨਹਾਇਆ ਜਣਿਆ ਕੈਸਾ ਲੱਗ ਰਿਹਾ ਸਾਡਾ ਗ੍ਰਾਂ ਸਵਾ ਆਹ ਸੁਣੋ ਤਾਂ ਦਿਖਾਈਏ ਸਾਨੂੰ ਖੂਬਸੂਰਤੀ ਦਿਖਾਈ ਆਪਣੇ ਗ੍ਰਾਂ ਦੀ ਨਹੀਂ ਇਨਵਾਲੀ ਨਹੀਂ ਇਹ ਨਜ਼ਾਰਾ ਤੈ ਕਰ ਸਾਡਾ ਵੀ ਮੈਂ ਵੇਖਿਆ ਗ੍ਰਾਂ ਕੱਲ੍ਹ ਹੁਣ ਸਾਡਾ ਵੇਖਣਾ ਗ੍ਰਾਂ ਦੱਸ ਦੱਸ ਇੱਕ ਵਾਰ ਚੈੱਕ ਕਰ ਗ੍ਰਾਂ ਸਾਡਾ ਠੀਕ ਹੈ ਪਰ ਸਾਹਮਣਾ ਉਹ ਗਰਾਊਂਡ ਵੀ ਹੈ ਖੂਬਸੂਰਤ ਹੈ ਨਾ ਸਾਡੇ ਕੋਲ ਇੱਕ ਨਹੀਂ ਗਰਾਊਂਡ ਇੱਕ ਹੈ ਕ੍ਰਿਕਟ ਦਾ ਗਰਾਊਂਡ ਹੈ ਅੱਗੇ ਹੈ ਫੁੱਟਬਾਲ ਦਾ ਅੱਗੇ ਵਾਲੀਬਾਲ ਦਾ ਇਹ ਮਾਮਲਾ इंशाल्लाह।